हाँ जी हाँ जी हाँ बस मम्मी जी आ गया मैं परना बनना डे बन लिया बस। हाँ जी हाँ जी ठीक गौरव हाँ जी। वाह टाइम इन्ना हो गया वा। अच्छा देखो चलिया मामी का फोन आन डिया ही तुरया नहीं मैं बस तुरन लगा वा। आहो पता की दिन बड़े छोटे फिर मुड़ना भी आ आहो बस चलिया मैं ते नाले कोथे किदां दा काम वा किन्नी के तनखा वा सारा पता करके आई वो तो आडे को बार बार पैसे नहीं लगने तो ही टेंशन ना लो मम्मी ऐदा ना हो भी अही चुक चुका के इन्ने पैसे ला के तू जावे ते गाड़ी काम ही ना मिले। मैं सारी गल करके आऊंगा। आहो भैन जी सत श्री अकाल। सत श्री अकाल जी बह जाओ। की हाल ठीक ठाक आ? ठीक ठाक तुसी सुनाओ अपना सेहत ठीक हो ना? मेरी सेहत एदां दी आ बड़े दिनां बाद गेड़ा मारिया निकलिया नहीं गया अज उठी आ। लै हां डॉक्टर ने की दस्या ओदा? ओने टाइफाइड दस्या। टाइफाइड चल रेस्ट करियो। होर गौरव गया वा काम ते? गौरव काम ते नहीं गया गौरव अज अपनी मामी ना गया वा। क्यों? तुहानूं ते पता ही आ किन्नी मुश्किल नाल घर नूं किन्नी दूर तक इत्थे तक चुके आंदा किन्नी मुश्किलां नाल आ दो कुल्ले सत्ते आ ते हुण मुंडे दा गांह दा वी सोचना वा। चलो काम सिखिया काम ते जांदा ही घर दा गुजारा हुंदा जांदा पर इन्ने के पैसा नाल इत नहीं भी पल्ली रोटी खानी है घर नूं गांह वी तोड़ना इहनूं किते पलस्तर कराउणा अपनी मामी दे जाके ते सारी गल बात पता करके आ ते उधर गया ही दी उपर होके बह जाओ। चल प्रीत ठीक है तेरे भी दिन मोड़ देंगे। चलो एदा ही आना काम बने तो सही काम मिलना चाहिए गौरव काम नू ते बहुत मेहनती है तुहानू पता ही आ बन जूगा कोई नहीं। होर सुनाओ बाकी परिवार ठीक आ? हां ठीक ठाक आ। की कांडी राजविंदर करना की आ घर दे नहीं काम निके निके मुकदे काम धंधा करदी करदा। चलो दिन बड़े छोटे हो गए ना निबड़दा कुछ नहीं आ मैं तो होर पता लगे भी तुहाडा निबड़िया नहीं अजे उधर तेरी दराणी वालों पैली दा जिहड़ा पिया सी। हां पैली ने ते इन्ना सताया ना कोई हिसाब नहीं इन्ना खल्लड़ पिया रहा ही गौरव दा बनाउण डे बाहर दा अहीं सोचिया चल कोई गल नहीं पैली अपनी ते लिमिट चुक लांगे घर बन गया हौली हौली लाउंदा रहूगा है बड़ी तेज पाओ प्रीत निबड़ गया तो चंगा वा लड़ाइया च भी की रखिया निबड़ तो गया पर सानू पता जिद्दां नबेड़िया भरजाई मेरी ने नाल जा के बुरी बनी कहरां दी जठानी मेरी इहनूं गल्लां बातां करदी रही ओहदी जुरत ही जिहड़ा उहने नबेड़ता वा सानू मां पुत्तां नूं की समझदे सी भैण भरा ही नबेड़दे हुंदे आ अपने दुख ही तां ही नबेड़िया ना हुण ते ट्रैक्टर चों वी अद्ध मिल गया वा चल चंगा हो गया पहलां घर चों ते सानू कुछ दित्ता ही नहीं ना माल डंगर च दित्ता ते ट्रैक्टर वी हड़प्पण नूं फिरदे सी फिर इन्हें दविंदर ने रौला पाया जाके हुण ते ट्रैक्टर च भी चलो अद्ध मिल गया वा तां ही मैं चल इहदा किते बाहर अंदर दा बन जे ते फिर पता लगदी ही बड़ी तेज वेखण नूं बड़ी तेज पर मैं ते चुप करके अपने दिन ही कटदी रही पहलां भी किन्ने साल कोई नहीं हुण पुत्त जवान हो गया वा दिन निकल गए टाइम ते सारे निकल जांदे आंदा वा पर गल्लां ही चेते रहिंदियां जिन्नियां क मैं करवाईआं ना सारिआं दीआं मैनूं ही पता वा ਕੱਢਣਾ ਹੀ ਪੈਂਦਾ ਫਿਰ ਜਦੋਂ ਸਿਰ ਤੇ ਪਿਆ ਹੋਵੇ ਕੱਢਣਾ ਪੈਂਦਾ ਔਖਾ ਸੌਖਾ। ਮੰਮੀ ਉਹ ਕੀ ਕਰਨ ਦੇ ਜੇ ਕਿੱਥੇ ਲੈ ਆ ਗਿਆ ਵਾ ਆ ਹੋ ਗਏ ਪਾਣੀ ਪੀਣਾ ਪਾਣੀ ਪਿਆ ਦੋ ਹੋਰ ਠੀਕ ਠਾਕ ਹੈ ਤੇ ਹੋਰ ਮੰਮੀ ਹੁਣ ਮੇਰੀ ਸੁਣੋ ਗੱਲ ਹਾਂ ਗੱਲ ਗਈ ਆ ਬਣ ਹੁਣ ਬਸ ਤਿਆਰੀਆਂ ਖਿੱਚੋ ਸੱਚੀ ਤੇ ਹੋਰ ਚਲ ਪਰਮਾਤਮਾ ਮੈਂ ਤੇ ਸਵੇਰ ਦੀ ਹੱਥ ਪੱਲਾ ਜੋੜਨ ਦੀ ਆ ਕਿ ਮਹਾਰਾਜ ਚਲੋ ਕੰਮ ਬਣ ਜੇ ਅਸੀਂ ਵੀ ਦੁਨੀਆ ਦੇ ਨਾਲ ਵਧੀਆ ਸਾਰੀ ਉਮਰ ਤਰਲਿਆ ਨਾ ਨਿਕਲ ਚੱਲੀ ਆ ਜਾ ਅੰਦਰ ਆ ਜਾ ਬਹਿ ਕੇ ਗੱਲ ਕਰਦੇ ਆ ਮੈਂ ਡੱਬਾ ਲੈ ਕੇ ਆਉਣਾ ਸੀ ਹਾਂ ਤੇ ਫੇਰ ਸਿੱਧਾ ਹੀ ਆ ਗਿਆ ਮੁੰਡਾ ਫੋਨ ਕਰੀ ਜਾਂਦਾ ਸੀ ਮੋਟਰਸਾਈਕਲ ਵਾਲਾ ਕਹਿੰਦਾ ਮੋਟਰਸਾਈਕਲ ਚਾਹੀਦਾ ਮੈਂ ਕਿਹਾ ਚੱਲ ਫੇਰ ਸਹੀ ਨਹੀਂ ਕੰਮ ਦਾ ਕਿੱਦਾਂ ਦੱਸਦਾ ਵਾ ਕਾਹਦਾ ਕੰਮ ਆ ਕੰਮ ਮੰਮੀ ਇਹੋ ਖੇਤੀਬਾੜੀ ਦਾ ਹੀ
ਉਹ ਕਹਿੰਦਾ ਵਾ ਵੀ ਅਸੀਂ ਤੇ ਹੁਣ ਹੈਗੇ ਪੱਕੇ ਕਿ ਉਹਦੇ ਕੋਈ ਰਿਸ਼ਤੇਦਾਰ ਹੀ ਆ ਉਹਨਾਂ ਦੀ ਆਪਣੀ ਜ਼ਮੀਨ ਆ ਅੱਛਾ ਆਹੋ ਤੇ ਦੱਸਣਾ ਸੀ ਨਾ ਮੈਂ ਕੰਮ ਸਿੱਖਿਆ ਵਾ ਮੈਂ ਦੱਸਿਆ ਸੀ ਕਹਿੰਦਾ ਹੱਲੇ ਨਹੀਂ ਫੈਲਾ ਜਿੰਨਾ ਤੱਕ ਪੱਕਾ ਨਹੀਂ ਹੁੰਦਾ ਜਦੋਂ ਪੱਕਾ ਹੋਊਗਾ ਫਿਰ ਕਿਤੇ ਆਂਦਾ ਕਾਗਜ਼ ਲਾ ਲਈ ਅੱਛਾ ਤੇ ਪੈਸਿਆਂ ਦਾ ਦੱਸ ਦੇਣਾ ਸੀ ਪਤਾ ਪੈਸਿਆਂ ਦਾ ਮੈਂ ਉਹਨਾਂ ਸਾਰੀ ਗੱਲ ਕਰ ਆਇਆ ਵਾਂ ਉਹ ਕਹਿੰਦਾ ਕੋਈ ਨਹੀਂ ਮੈਂ ਜਿੰਨੀ ਮਦਦ ਹੋ ਸਕੂਗੀ ਉਨੀ ਕਰੂੰਗਾ ਤੂੰ ਉੱਥੇ ਜਾ ਕੇ ਮੋੜ ਦੀ ਚੱਲ ਇਹ ਵੀ ਚੰਗਾ ਵਾ ਹਾਏ ਪਹਿਲਾਂ ਮੈਂ ਆਉਂਦੀ ਹਾਂ ਕੰਮ ਬਣਦਾ ਨਹੀਂ ਬਾਕੀ ਮਾਮੀ ਕਹਿੰਦੀ ਤੂੰ ਪੈਸੇ ਦੀ ਟੈਨਸ਼ਨ ਨਾ ਲੈ ਤੂੰ ਇੱਕ ਵਾਰੀ ਉੱਥੇ ਪਹੁੰਚ ਸਹੀ ਪੈਸੇ ਬਾਅਦ ਲੱਥ ਜਾਣਗੇ ਚੱਲ ਮਾਮੀ ਤੇਰੀ ਦਾ ਵੀ ਆ ਜਿਹੜਾ ਐਡਾ ਵੱਡਾ ਆਸਾਨ ਵਾ ਨਾ ਇਹ ਤਾਂ ਕਦੇ ਅਸੀਂ ਭੁੱਲ ਹੀ ਨਹੀਂ ਸਕਦੇ ਪਹਿਲਾਂ ਮੈਂ ਆਉਂਦੀ ਹੁੰਦੀ ਹਾਂ ਹਾਏ ਕੰਮ ਬਣਦਾ ਨਹੀਂ ਜੇ ਬਣਿਆ ਤਾਂ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਪਿਆ ਹਾਏ ਤੂੰ ਚੱਲ ਜਾਏਗਾ ਤਾਂ ਮੈਂ ਇਕੱਲੀ ਰਹੂੰਗੀ ਲੈ ਮੰਮੀ ਹੁਣ ਇੱਦਾਂ ਨਾ ਕਰੋ ਵਰੇ ਵਰੇ ਵਾਲਾ ਦੇਣਾ ਅੱਜ ਹੈ ਤੇ ਸਹੀ ਆ ਪਰ ਸ਼ੁਰੂ ਤੋਂ ਜਿਉਂ ਤੂੰ ਤਾਂ ਹੋਇਆ ਵਾ ਤੇਰੇ ਨਾਲ ਹਰੇਕ ਨਿੱਕੀ ਨਿੱਕੀ ਸਲਾਹ ਨਾਲ ਹੀ ਆਉਣਾ ਜਾਣਾ ਆਹ ਕੰਮ ਇਦਾਂ ਕਰ ਲਈਏ ਉਦਾਂ ਕਰ ਲਈਏ ਉਹ ਤੁਹਾਨੂੰ ਮੈਂ ਫੋਨ ਲੈ ਲੈਣਾ ਟੱਚ ਜਦੋਂ ਤੁਹਾਡਾ ਜੀ ਕਰੂ ਮੈਨੂੰ ਵੀਡੀਓ ਕਾਲ ਕਰ ਲਿਆ ਕਰਿਓ ਬਸ ਗੱਲ ਤੇ ਤੇਰੀ ਗੌਰਵ ਠੀਕ ਆ ਪਰ ਫਿਰ ਵੀ ਇੰਨੇ ਵੱਡੇ ਘਰ ਚ ਮੈਨੂੰ ਤੇ ਇਕੱਲੀ ਨੀਂਦ ਵੀ ਨਹੀਂ ਆਉਣੀ ਲੈ ਮੰਮੀ ਹੁਣ ਇਦਾਂ ਮਨ ਨਾ ਹੌਲਾ ਕਰੋ ਮੈਂ ਹੁਣ ਕੰਮ ਮਨ ਲੱਗਾ ਵਾ ਤੁਸੀਂ ਨਾ ਇਦਾਂ ਕਰੋ ਮੇਰਾ ਨਹੀਂ ਫਿਰ ਜੀ ਕਰਨਾ ਜਾਣ ਨੂੰ ਚਲੋ ਠੀਕ ਆ ਫਿਰ ਮੈਂ ਰਹਿਣ ਦਿੰਦਾ ਵਾ ਨਹੀਂ ਨਹੀਂ ਚਾਹ ਦੇ ਨਾਲ ਹੀ ਮੇਰੀ ਅੱਖਾਂ ਚ ਅੱਥਰੂ ਆ ਗਏ ਹਾਂ ਚਾਹ ਦੇ ਨਾਲ ਆ ਗਏ ਇੱਥੇ ਸਿੱਧਾ ਕਹਾਂ ਜੀ ਨਹੀਂ ਲੱਗਦਾ ਗੱਲ ਤੇ ਤੇਰੀ ਠੀਕ ਆ ਜੀ ਤੇ ਨਹੀਂ ਲੱਗਦਾ ਪਰ ਸੈੱਟ ਵੀ ਤੇ ਕਿਤੇ ਨਾ ਕਿਤੇ ਹੋਣਾ ਹੀ ਆ ਕੋਈ ਗੱਲ ਨਹੀਂ ਮੰਮੀ ਤੁਸੀਂ ਟੈਨਸ਼ਨ ਲਓ ਨਾਲੇ ਹੁਣ ਆਹ ਗੱਲਾਂ ਦਾ ਟਾਈਮ ਨਹੀਂ ਆ ਮਾਮੀ ਨੂੰ ਫੋਨ ਕਰੋ ਤੇ ਕੱਲ੍ਹ ਆਪਾਂ ਚੱਲੀਏ ਕੱਪੜੇ ਕੁੱਪੜੇ ਲਿਆਉਣ ਵਾਲੇ ਲੈ ਆਈਏ ਕੱਪੜੇ ਤਾਂ ਚਾਹੀਦੇ ਹੀ ਆ ਅਤੇ ਨਾਲੇ ਰਹੀ ਗੱਲ ਇਕੱਲਿਆਂ ਰਹਿਣ ਦੀ ਐਵੇਂ ਨਾ ਤੁਸੀਂ ਫਿਕਰ ਕਰੋ ਕਈ ਵਾਰ ਨਾਨੀ ਨੂੰ ਇੱਥੇ ਸੱਦ ਲਿਆ ਜਦੋਂ ਜੀ ਕੀਤਾ ਤੁਸੀਂ ਉੱਥੇ ਚੱਲ ਗਏ ਅਤੇ ਨਾਲੇ ਜਦੋਂ ਮੇਰੀ ਪਹਿਲੀ ਤਨਖਾਹ ਆਈ ਨਾ ਉਹ ਬਾਬੀ ਜੀ 'ਤੇ ਚੜ੍ਹਾਇਓ ਕੋਈ ਗੱਲ ਨਹੀਂ ਉਹ ਤਾਂ ਮੈਂ ਚੜ੍ਹਾਉਂਗੀ ਗੱਲ ਤਾਂ ਤੇਰੀ ਠੀਕ ਆ ਮੰਮੀ ਨੂੰ ਇੱਥੇ ਲੈ ਆਉਂਗੀ ਨਾਲੇ ਮੇਰਾ ਵੀ ਦਿਲ ਲੱਗਾ ਰਹੂ ਸਮੇਂ ਬੜੇ ਖਰਾਬ ਆ ਘਰ ਕੀ ਸੁਣਨਾ ਸੁਣਨਾ ਨਹੀਂ ਛੱਡਣਾ ਘਰ ਸਮੇਂ ਬਹੁਤ ਖਰਾਬ ਆ ਐਵੇਂ ਨਾ ਟੈਨਸ਼ਨ ਲਓ ਇੱਕ ਵਾਰੀ ਪੱਕਾ ਹੋ ਗਿਆ ਫਿਰ ਤਾਂ ਮੈਂ ਗੇੜਾ ਮਾਰਦੇ ਰਿਹਾ ਕਰਨਾ ਵਾ ਤੁਹਾਨੂੰ ਵੀ ਨਾਲ ਹੀ ਲੈ ਜਾਣਾ ਫਿਰ ਉਹ ਨਹੀਂ ਮੈਨੂੰ ਨਹੀਂ ਕੋਈ ਟੈਨਸ਼ਨ ਉਹ ਤਾਂ ਉਦਾਂ ਹੀ ਮੇਰਾ ਮਨ ਹਲਕਾ ਹੋ ਗਿਆ ਸੀ ਮਹਾਰਾਜ ਤੇਰਾ ਕੰਮ ਬਣਾਵੇ ਤਰੱਕੀਆਂ ਕਰੇ ਚਲੋ ਤੇ ਸਾਡੇ ਵੀ ਦਿਨ ਮੋੜਨਗੇ ਛੱਡੋ ਨਾ ਗੱਲਾਂ ਇਹਨਾਂ ਗੱਲਾਂ ਦਾ ਟਾਈਮ ਨਹੀਂ ਆ ਮੇਰੀ ਗੱਲ ਸੁਣ ਆਪਾਂ ਤਿਆਰੀਆਂ ਖਿੱਚੀਏ ਮੇਰੀ ਗੱਲ ਤੇ ਸੁਣ ਫਿਰ ਆਪਣੇ ਤਾਏ ਤਾਈ ਨੂੰ ਮਿਲ ਕੇ ਜਾਏਗਾ ਲੈ ਮੰਮੀ ਆ ਕਿਹੜੀ ਤੁਸੀਂ ਗੱਲ ਕਰਨ ਦੇ ਜੇ ਮਿਲਣ ਵਾਲੀ ਉਹਨਾਂ ਕੋਈ ਕਸਰ ਛੱਡੀ ਆਣ ਹਾਂ ਉਹ ਗੱਲ ਵੱਖਰੀ ਆ ਜਦੋਂ ਮੇਰੀ ਤਨਖਾਹ ਆਈ ਨਾ ਤੇ ਡੱਬਾ ਲੈ ਕੇ ਜਾਇਓ ਨਾਲੇ ਦੱਸ ਕੇ ਆਇਓ ਵੀ ਸਦਾ ਦਿਨ ਬੰਦੇ ਦੇ ਇੱਕੋ ਦਿਨ ਹੀ ਰਹਿੰਦੇ ਮਹਾਰਾਜ ਬਾਲਣਾ ਚਾਹੀਦਾ ਵਾ ਤੇ ਨੀਤ ਸਾਫ਼ ਹੋਣੀ ਚਾਹੀਦੀ ਬੰਦੇ ਵੇਖ ਲਾ ਆਪਣੀ ਮਰਜ਼ੀ ਪਰ ਬਹੁਤ ਟੁੱਟਦੇ ਟੁੱਟ ਹੀ ਜਾਈਦਾ ਫਿਰ ਮੰਮੀ ਟੁੱਟਦੇ ਤੇ ਉਹ ਆ ਜਿਹੜੇ ਨਾਲ ਜੁੜੇ ਹੁਣ ਉਹ ਤੇ ਸਾਡੇ ਕਦੀ ਨਾਲ ਹੀ ਨਹੀਂ ਜੁੜੇ ਚੱਲ ਠੀਕ ਆ ਜਾ ਹੁਣ ਕਰ ਲਾ ਜੋ ਕਰਨਾ ਵਾ ਤੇ ਮੈਂ ਮਾਮੀ ਤੇਰੀ ਨਾਲ ਫੋਨ ਤੇ ਗੱਲ ਕਰ ਲਾਂ ਠੀਕ ਹੈ ਮੰਮੀ ਦਵਿੰਦਰ ਮਾਤਾ ਅੰਦਰ ਵਾ ਮਾਂ ਨਨਾਣ ਕੋ ਚੱਲੀ ਤਿਆਰੀਆਂ ਕੀਤੀਆਂ ਵਾ ਅੱਛਾ ਪੀਰ ਕੋ ਜਣਾ ਹਾਂ ਚੱਲੀ ਆ ਮੇਰੀ ਸਲਾਹ ਲੈ ਲਿਆ ਕਰੋ ਨੋ ਸੱਸ ਅੰਦਰ ਹੀ ਆ ਚਲੋ ਕੋਈ ਨਹੀਂ ਜਾਣਾ ਤਾਂ ਹੋਇਆ ਤੂੰ ਹੀ ਚੱਲਣਾ ਸੀ ਨਾਲ ਮੇਰਾ ਮਾਤਾ ਕਿੱਥੇ ਸਰਦਾ ਲੈ ਕਿਧਰ ਦੀਆਂ ਤਿਆਰੀਆਂ ਹੁੰਦੀਆਂ ਚੱਲੀ ਮੈਂ ਆਪਣੀ ਨਨਾਣ ਕੋ ਲੈ ਮੈਨੂੰ ਪੁੱਛ ਲਿਆ ਕਰੋ ਮਾੜਾ ਮੋਟਾ ਮੇਰਾ ਦਿਲ ਕਰਦਾ ਕਿ ਮੈਨੂੰ ਉੱਥੇ ਬਾਈ ਫੇਰੇ ਰਹਿਣਾ ਲੈ ਅੱਗੇ ਤੈਨੂੰ ਮੈਂ ਪੁੱਛਦੇ ਹੁੰਦੀ ਤੇ ਤੁਸੀਂ ਕਹਿੰਦੇ ਹੁੰਦੇ ਸੀ ਮੇਰੀ ਦੁਕਾਨਦਾਰੀ ਖਰਾਬ ਹੁੰਦੀ ਆ ਹੁਣ ਦੁਕਾਨਦਾਰੀ ਸਾਂਭੋ ਜਿੱਦਣ ਕਿਤੇ ਰਾਤ ਰਹਿਣ ਜਾਣਾ ਹੋਊਗਾ ਨਾ ਉਦੋਂ ਆਪਾਂ ਦੋਵੇਂ ਜਾਣੇ ਚੱਲਾਂਗੇ ਚੱਲ ਜਾ ਜਾ ਤੂੰ ਹੀ ਗੌਰਵ ਦਾ ਫੋਨ ਆਉਂ ਰਿਹਾ ਮੈਨੂੰ ਨਹੀਂ ਖੜੀ ਹੁਣ ਜਦੋਂ ਲੜਾਈ ਹੁੰਦੀ ਚੱਲ ਜੋ ਬਣਾ ਹਾਏ ਕੋਈ ਨਹੀਂ ਲੜਾਈ ਦਾ ਤੇ ਨਾ ਹੀ ਨਾ ਲਓ ਡਰ ਹੀ ਆਉਂਦਾ ਜੀ ਗੱਲ ਸੁਣ ਕੇ ਗੌਰਵ ਦਾ ਫੋਨ ਆਉਂ ਰਿਹਾ ਸੀ ਕਹਿੰਦਾ ਮਾਮੀ ਮੰਮੀ ਕੋ ਜਾ ਕੇ ਆਓ ਮੈਂ ਪੁੱਤ ਕੋਈ ਨਹੀਂ ਮੈਂ ਜਾਨੀ ਆ ਤੇ ਮੈਂ ਤਾਂ ਚੱਲੀ ਮੈਨੂੰ ਦੱਸ ਦਿੰਦੀ ਟਾਈਮ ਕੱਢ ਕੇ ਮੈਂ ਨਿਕਲ ਜਾਣਾ ਨਾਲ ਤੇਰੇ ਕੋਈ ਨਹੀਂ ਹੁਣ ਜਿੱਦਣ ਰਾਤ ਰਵਾਂਗੇ ਨਾ ਉਦੋਂ ਜਾਵਾਂਗੇ ਤੇ ਨਾਲੇ ਆਉਣਾ ਵਾ ਪ੍ਰੀਤ ਨੇ ਕਿਦਾਂ ਉਹ ਫਿਰ ਦੁਕਾਨ ਦਾ ਕੰਮ ਹੀ ਤੈਨੂੰ ਪਤਾ ਹੀ ਆ ਚਲ ਆ ਪਾਣੀ ਲਿਆਵਾਂ ਨਹੀਂ ਨਹੀਂ ਪਾਣੀ ਨਹੀਂ ਪੀਣਾ ਆ ਜਾ ਆ ਪਰਸੋਂ ਗੋਲੇ ਵਾਲਾ ਨਾ ਆਹੋ ਉਹੀ ਆ ਕੇ ਮੈਂ ਅੱਜ ਉਦਾਂ ਹੀ ਪਿਆ ਚੱਲ ਕਿਤੇ ਮੇਰਾ ਵੀ ਦੋਤਾ ਬਾਹਰ ਗਿਆ ਤੇ ਚੀਜ਼ਾਂ ਘੱਲਦਾ ਕਿੱਦਾਂ ਆਇਆ ਫੋਨ
ਹਾਂ ਫੋਨ ਤੇ ਆਉਂਦਾ ਰਹਿੰਦਾ। ਅੱਛਾ ਮੰਮੀ ਠੀਕ ਆ? ਹਾਂ ਠੀਕ ਆ। ਕਿਦਾਂ ਜੀ ਲੱਗਾ ਵਾ? ਜੀ ਤਾਂ ਇਦਾਂ ਹੀ ਆ ਭਾਬੀ ਜੀ, ਹੈ ਪਹਿਲਾਂ ਚੀਜ਼ਾਂ ਨੂੰ ਤਰਸੀਦਾ ਵਾ, ਹੁਣ ਸਰੀਰ ਵੀ ਯੂਰੀਏ ਨਾਲ ਥੋੜਾ ਡਾਊਨ ਜਿਹਾ ਰਹਿੰਦਾ ਵਾ, ਪਰ ਜੀ ਨਹੀਂ ਲੱਗਦਾ ਕੱਲੀ ਦਾ। ਕੋਈ ਨਹੀਂ, ਮੈਂ ਕਹਿ ਕਹਿੰਦੀ ਮੈਂ ਮੰਮੀ ਕੋ ਜਾਨੀ ਆ, ਦੋ ਕੁ ਦਿਨ ਨਾਲ ਰਹਿ ਕੇ ਆਉਂਗੀ, ਆਉਂਦਿਆਂ ਨਾਲ ਹੀ ਲੈ ਆਉਂਗੀ। ਤੇ ਆ ਜੀ ਗਈ, ਆਉਣਾ ਕਿਉਂ ਨਹੀਂ ਤੂੰ? ਕਈ ਵਾਰੀ ਮੈਂ ਸੋਚਦੀ ਆ ਤੇ ਇਹਨਾਂ ਚੀਜ਼ਾਂ ਨੂੰ ਗੋਰਾ ਬੜਾ ਹੀ ਤਰਸਦਾ ਹੁੰਦਾ ਹੈ, ਹੁਣ ਘਰ ਹੋਵੇ ਮੇਰੇ ਨਾਲ ਰਵੇ ਇੱਥੇ, ਪਰ ਉਹਨੂੰ ਸੈੱਟ ਹੋਇਆ ਚੰਗਾ। ਚੱਲ ਨਹੀਂ ਵਧੀਆ ਵਧੀਆ ਬਤਾ, ਮੇਰਾ ਨਹੀਂ ਚੀਜ਼ ਲੱਗਦਾ, ਹੁਣ ਵਿਆਹ ਲਈ ਹੈ ਇਹਨੂੰ, ਕੁੜੀ ਲੱਭੋ ਕੋਈ ਚੰਗੀ ਜੀ। ਕੋਈ ਨਹੀਂ ਲੱਭ ਲਾਂਗੇ, ਵੇਖ ਲਾ ਪ੍ਰੀਤ ਬਾਹਰ ਦੇ ਮੁਲਕਾਂ 'ਚ ਪੈਸੇ ਤਾਂ ਲੱਗਦੇ ਹੀ ਲੱਗਦੇ ਆ, ਪਰ ਦੋਵਾਂ ਢਾਈਆਂ ਸਾਲਾਂ 'ਚ ਮੁੰਡੇ ਨੇ ਘਰ ਦਾ ਵੀ ਮੂੰਹ ਸਿਰ ਬਣਾ ਲਿਆ ਤੇ ਮੇਰੇ ਵੀ ਪੈਸੇ ਮੋੜਤੇ ਆ, ਤੇ ਢਾਈ ਦੋ ਢਾਈ ਸਾਲ ਕਿੱਦਾਂ ਲੰਘੇ ਪਤਾ ਹੀ ਨਹੀਂ ਲੱਗਾ। ਗੱਲ ਤਾਂ ਤੇਰੀ ਠੀਕ ਆ ਭਾਬੀ ਜੀ, ਪਰ ਮੈਨੂੰ ਪੁੱਛ ਕਿੱਦਾਂ ਲੰਘੇ, ਪਹਿਲਾਂ ਤਾਂ ਮਿਸਤਰੀ ਲੱਗੇ ਰਹੇ, ਮੈਂ ਆਪ ਹੀ ਬੜੀ ਬਿਜੀ ਰਹੀ, ਪਰ ਹੁਣ ਨਹੀਂ ਜੀ ਲੱਗਦਾ, ਤਾਂ ਹੀ ਤਾਂ ਕਹਿਣ ਦੇ ਕਿ ਕੁੜੀ ਵੇਖੀਏ ਤੇ ਵਿਆਹ ਕਰ ਲਈਏ। ਚੱਲ ਕੋਈ ਨਹੀਂ ਕਰ ਲਾਂਗੇ, ਤੇ ਫੋਨ ਉਦੋਂ ਵੇਲਾ ਰੋਜ਼ ਕਰ ਦਿੰਦਾ ਹੀ। ਜੇ ਸਾਡਾ ਮੁੰਡਾ ਨੇਕ ਸੀ ਨਾ ਤੇ ਲੋਕੀ ਪੁੱਛਦੇ ਵੀ ਆ, ਚੰਗੇ ਬੰਦੇ ਨੂੰ ਯਾਦ ਕਰਦੀ ਦੁਨੀਆ, ਤੇ ਉਹ ਵੇਖ ਲਾ ਕੀਤਾ ਫੋਨ ਫਾਨ ਉਹਨੇ ਕਿ ਨਹੀਂ। ਕਹਿੰਦੇ ਉਹਦੇ ਮੁੰਡੇ ਨੇ ਬੜਾ ਸਤਾਇਆ। ਏਦਾਂ ਹੀ ਹੋਣੀ ਆ, ਜਿਹੜਾ ਕਿਸੇ ਨੂੰ ਤਾਉਂਦਾ ਨਾ ਉਹਦੇ ਗਾੜੀ ਆਉਂਦੀਆਂ ਵਾ, ਥੋੜਾ ਤਾਇਆ ਤੁਹਾਨੂੰ। ਟੱਕਰੇ ਤਾਂ ਨਹੀਂ ਕਿਤੇ, ਗੁਆਂਢੀਆਂ ਦੀ ਜਨਾਨੀ ਨੀ ਭੋਲੀ ਜਿਹੜੀ? ਆਹੋ ਆਹੋ, ਉਹਨੇ ਦੱਸਿਆ ਮੈਨੂੰ। ਅੱਛਾ, ਸੜਦੀ ਵੀ ਹੋਣੀ ਆ ਵੀ ਗੋਰਾ ਬਾਹਰ ਵੀ ਘੱਲਤਾ, ਪੈਲੀ ਵੀ ਨਾ ਕਰਾ ਲਈ, ਸਭ ਕੁਝ ਹੋ ਗਿਆ ਵਾ, ਉਹ ਤੇ ਮਹਾਰਾਜ ਕਰਨ ਵਾਲਾ ਵਾ। ਮਹਾਰਾਜ ਆ ਬੰਦਾ ਕੌਣ? ਆਹੋ, ਕੋਈ ਨੀ, ਆਵੀ ਤੂੰ ਤੇ ਬੀਜੀ ਨੂੰ ਨਾਲ ਲੈ ਆਵੀ, ਚਾਰ ਦਿਨ ਰਹਿ ਲੂ ਤੇਰੇ ਕੋਲ, ਨਾਲੇ ਮਾਵਾਂ ਧੀਆਂ ਰੋਣ ਝੋਣ ਕਈ ਗੱਲਾਂ ਬਾਤਾਂ। ਚਲੋ ਲੈ ਪ੍ਰੀਤ, ਤੈਨੂੰ ਮੈਂ ਕਿਹਾ ਮਿੱਠਾ ਨਾ ਲਿਆਵੀ। ਚਲ ਕੋਈ ਗੱਲ ਨੀ, ਚਲ ਮੈਂ ਇਧਰੋ ਜਾਨੀ, ਤੂੰ ਇੱਥੇ ਜਾ। ਨਾਲੇ ਬੀਜੀ ਕਹਿਣ ਡੇ ਸੀ ਬੈੱਡ ਲਏ ਆ। ਬੈੱਡ ਨਾ ਇੱਕ ਕਮਰੇ 'ਚ ਹੈ ਨਹੀਂ ਸੀ। ਅੱਛਾ, ਮੈਂ ਚੱਲ ਅੰਦਰ ਭਰੇ ਭਰੇ ਸੋਹਣੇ ਲੱਗਦੇ ਆ, ਆਓ ਵਿਖਾ ਲਾ। ਚਲੋ ਆ, ਚੁੱਕ ਲਾ ਪਹਿਲਾਂ ਭਾਂਡੇ ਰੱਖ ਲਾ। ਕੋਈ ਨਹੀਂ, ਨਾਲ ਲੈ ਜਾਂਦੇ। ਆ ਜਾ ਵੇਖੋ, ਸੋਹਣਾ ਕਲਰ। ਸੋਹਣਾ ਸੋਹਣਾ ਵਾ, ਪਰ ਕੀ ਆਂਦੇ ਹੁੰਦੇ ਕਰਮਾਂ ਦੇ ਵਿੱਚ, ਜਿਹੜੇ ਜ਼ਿੰਦਗੀ ਦੇ ਧੱਕੇ ਜਿੰਨੇ ਕੁ ਲਿਖੇ ਸੀ ਨਾ, ਉਹਨੇ ਕੁ ਖਾਧੇ ਬੜੇ ਆ। ਚਲੋ ਆਪਣੀ ਤਾਂ ਨੰਗ ਹੀ ਗਾੜੀ, ਮੁੰਡਾ ਤੇ ਆਪਣਾ ਬੜਾ ਬਹੁਤ ਸੋਹਣਾ ਬਾਥਰੂਮ, ਮੈਨੂੰ ਬੜਾ ਪਿਆਰਾ ਲੱਗਦਾ। ਹੁਣ ਗੌਰਵ ਆਊ ਵੇਖੂਗਾ ਆਪਣੀ ਅੱਖੀ ਦੇ, ਹਨਾ ਕਿੰਨਾ ਖੁਸ਼ ਹੋਣਾ ਉਹਨੇ। ਜਿੰਨੇ ਪੈਸੇ ਕਢਾਏ ਮੈਂ ਤੇ ਸਾਰੇ ਲਾਤੇ, ਭਾਵੇਂ ਕਵੀ। ਚਲ ਕੋਈ ਨਹੀਂ, ਕੁਛ ਨਹੀਂ ਕਹਿੰਦਾ, ਕੋਈ ਨਹੀਂ, ਚਲ ਇੱਕ ਵਾਰੀ ਘਰ ਤੇ ਬਣ ਗਿਆ, ਘਰ ਬਣ ਗਿਆ। ਆਹੋ, ਤੇ ਜਿਹੜੀ ਗੱਲਾਂ ਕਰਦੀ ਬਹੁਤੀਆਂ,